ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ MCA ਦਾ ਰਿਪ੍ਰੈਜੈਂਟੇਟਿਵ ਹਾਂ, ਵਨ ਆਫ ਦਾ ਰਿਪ੍ਰੈਜੈਂਟੇਟਿਵ, ਅਤੇ ਮੈਂ ਆਪਣੇ ਐਡਲੇਡ 'ਚ ਸਾਰੇ ਵੀਰਾਂ ਨੂੰ, ਭਰਾਵਾਂ ਨੂੰ, ਭੈਣਾਂ ਨੂੰ ਮੈਂ ਰਿਕੁਐਸਟ ਕਰਦਾ ਕਿ ਸਾਡਾ MCA ਦਾ ਮੇਲਾ ਅਸੀਂ ਕਰਵਾ ਰਹੇ ਹਾਂ, ਵਿੱਚ ਕ੍ਰਿਕਟ ਦਾ, ਵਾਲੀਬਾਲ ਦਾ, ਜੂਨੀਅਰ ਕਬੱਡੀ, ਟੱਗ ਆਫ ਵਾਰ ਅਤੇ ਮਿਊਜ਼ੀਕਲ ਚੇਅਰ ਅਤੇ ਜੂਨੀਅਰ ਅਥਲੈਟਿਕਸ ਹੋ ਰਹੀਆਂ ਨੇ ਇੱਥੇ ਸੇਲਸਬਰੀ ਓਵਲ ਦੇ ਵਿੱਚ। ਮੈਂ ਰਿਕੁਐਸਟ ਕਰਦਾ ਕਿ ਸਾਰੇ ਹੁੰਮ ਆ ਕੇ ਸਪੋਰਟ ਕਰੋ ਸਾਨੂੰ, ਅਤੇ ਅਸੀਂ ਤੀਸਰੀ ਵਾਰ ਇਹ ਮੇਲਾ ਕਰਵਾ ਰਹੇ ਹਾਂ। ਸਾਡੇ ਜਸ ਭਾਅ ਜੀ, ਅੱਪੂ ਮੇਰੇ ਵੱਲੋਂ ਅਤੇ ਪਲੱਸ ਸਾਡੀ ਸਾਰੀ ਟੀਮ ਵੱਲੋਂ ਸਾਰਿਆਂ ਨੂੰ, ਜੀ ਆਇਆਂ ਨੂੰ ਜੀ, ਪਲੀਜ਼ ਸਾਨੂੰ ਸਪੋਰਟ ਕਰੋ ਅਤੇ ਥੈਂਕਸ ਫੋਰ ਐਵਰੀਥਿੰਗ। Hello and Sasrikal to everybody. Obviously, as everybody knows, that MCA has initiated this tournament from a long, long time, and we have been proud supporters for them. At this stage, from what I know is that they are making it bigger and bigger every year, and now they are bringing in more games like Junior Kabaddi, other games for ladies like the musical chairs and all that, but the main attraction has always been cricket, which they have been doing from last few years. So always be it's a very proud moment for all of us, being from Assured Mortgages and New Beginning Disability Services. We always try to support as much as we could, and all thanks to Jasbhai who's taken this initiative, and he's doing pretty well from last few years obviously. And I would like to invite everybody to come on and have some time with your family over here, where you can enjoy so many things. As I told earlier, it can be seen in the poster, there is cricket, there is junior kabaddi, volleyball, tug of war, seep for our elders if they want to have it, and musical chairs, junior athletics. So it's a big initiative which they have taken. Let's all come together and make it a big successful event. All thanks to Jas, as I said, and good luck for the thank you. ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। 15 ਸਪਟੰਬਰ ਨੂੰ MCA APL ਦਾ ਫਾਈਨਲ ਹੋਣ ਜਾ ਰਿਹਾ ਹੈ, ਅਤੇ ਸਾਡੇ ਪੰਜਾਬੀ ਸਲੋਗਰ ਦੀ ਫੈਮਿਲੀ ਤੋਂ ਸਾਰਿਆਂ ਦਾ ਵੈਲਕਮ ਆ। ਪਲੀਜ਼ ਪਹੁੰਚੋ, ਆਪਣੇ ਬੱਚਿਆਂ ਨੂੰ ਲੈ ਕੇ ਪਹੁੰਚੋ, ਆਪਣੀ ਫੈਮਿਲੀ ਨਾਲ ਪਹੁੰਚੋ, ਆਪਣੇ ਬੱਚਿਆਂ ਨੂੰ ਲੈ ਕੇ ਆਓ, ਇਨਕਰੇਜ ਕਰੋ ਖੇਡਣ ਲਈ, ਅਤੇ ਬੱਚਿਆਂ ਨੂੰ ਗੇਮ ਵਿਖਾਓ, ਅਤੇ ਬੱਚੇ ਦੇਖਣਗੇ ਤਾਂ ਖੇਡਣਗੇ। ਪਲੀਜ਼ ਆਪਣੇ ਸਾਰੀ ਫੈਮਿਲੀ ਨਾਲ ਪਹੁੰਚੋ। ਧੰਨਵਾਦ। ਹਾਂਜੀ, MCA ਇੱਕ ਸਪੋਰਟਸ ਮੇਲਾ ਹੋ ਰਿਹਾ ਜੀ ਸੋਲਸਬਰੀ ਦੇ ਵਿੱਚ ਵੈਸਟ, ਅਤੇ ਇੱਥੇ ਸਾਰੀਆਂ ਗੇਮਾਂ ਹੋ ਰਹੀਆਂ, ਕ੍ਰਿਕਟ ਗ੍ਰੈਂਡ ਫਾਈਨਲ ਹੋਣਾ, ਜੂਨੀਅਰ ਕਬੱਡੀ, ਵਾਲੀਬਾਲ, ਟੱਗ ਆਫ ਵਾਰ, ਇਹ ਆਪਣਾ 15 ਤਰੀਕ ਨੂੰ ਹੋ ਰਿਹਾ ਜੀ ਸਤੰਬਰ ਨੂੰ, ਅਤੇ ਸਾਰਿਆਂ ਨੇ ਹੁੰਮ ਹੁੰਮਾ ਕੇ ਪਹੁੰਚਣਾ, ਅਤੇ ਆਪਣੇ ਜਿਹੜੇ ਪ੍ਰੈਜੈਂਟਰਸ ਹੈਗੇ ਨੇ ਅਤੇ ਆਪਣੇ ਜਿਹੜੇ ਬੰਦੇ ਸਪੋਂਸਰ ਕਰ ਰਹੇ ਨੇ ਉਹਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ MCA ਸਪੋਰਟਸ ਮੇਲਾ ਹੋਣ ਜਾ ਰਿਹਾ, ਸੋ ਇਹ ਪੋਸਟਰ ਉਹਦਾ ਜੀ। ਸੋ ਇਹਦੇ ਵਿੱਚ ਜਿਹੜੇ ਕ੍ਰਿਕਟ ਗ੍ਰੈਂਡ ਫਾਈਨਲ, ਜੂਨੀਅਰ ਕਬੱਡੀ, ਵਾਲੀਬਾਲ ਦੇ ਮੈਚ ਹੋਣਗੇ ਜੀ, ਅਤੇ ਰੱਸਾ ਕੱਸੀ ਇਹਦਾ ਮੈਚ ਹੋਊਗਾ, ਸੀਪ ਖੇਡੀ ਜਾਊਗੀ, ਮਿਊਜ਼ੀਕਲ ਚੇਅਰਸ ਇਹ ਹੋਣਗੀਆਂ, ਜੂਨੀਅਰ ਅਥਲੈਟਿਕਸ ਇਹ ਖੇਡੀਆਂ ਜਾਣਗੀਆਂ। ਸੋ ਹੁਮ ਹੁਮ ਆ ਕੇ ਇਹ ਸਾਰੇ ਪਹੁੰਚਣ ਦੀ ਕਿਰਪਾਲਤਾ ਕਰਨ। 15 ਸਪਟੰਬਰ 2024 ਮੈਂ ਇੱਕ ਵਾਰੀ ਫਿਰ ਦੱਸ ਦੇਵਾਂ ਸਾਰੇ ਐਡੀਲੇਡ ਵਾਸੀਆਂ ਨੂੰ, 15 ਸਪਟੰਬਰ 2024 ਨੂੰ ਸੋਲਸਬਰੀ, ਸੋਲਸਬਰੀ ਵੈਸਟ ਸਪੋਰਟਸ ਕਲੱਬ ਵੈਨਿਊ ਆ ਜੀ, ਸਪੋਰਟਸ ਕਲੱਬ ਆ ਸੈਲਸਬਰੀ ਵੈਸਟ। ਸੋ ਇੱਥੇ ਆਉਣ ਦੀ ਕਿਰਪਾਲਤਾ ਕਰੋ। ਸਾਰੇ ਵੀਰਾਂ ਦਾ ਬਹੁਤ ਧੰਨਵਾਦ, ਸ਼ੁਕਰੀਆ ਜੀ। ਫਸਟ ਆਫ ਆਲ ਥੈਂਕ ਯੂ ਬਣੀਪਾਲ ਸਾਹਿਬ, ਓਬਵੀਅਸਲੀ ਦਿਸ ਇਜ਼ ਫਸਟ ਆਫ ਆਲ MCA ਸਪੋਰਟਸ ਮੇਲਾ ਵਿਚ ਵਿਲ ਹੈਪਨ ਔਨ ਦ 15th ਆਫ ਸਪਟੈਂਬਰ
at Salisbury West Sports Club. Obviously here, what we're doing here, obviously is a cricket on Fano cricket. We started here in April. It's MCA Mela, which is a Multicultural Cricket Association. We started in April, early April, and now we've got Grand Final coming up on the 15th of September. Obviously, with the Grand Final is coming up, obviously we're doing female sports as well to attract many kids, encourage many kids as possible. We do a few other things as well, like Junior Kabaddi, which is a new concept. So we've got teams coming from Riverland and obviously allied as well. Volleyball teams, we've got about 6-star teams, you know, all allied teams, local boys coming up, tug of war. You know, as you know, most of the Punjabis or most of the multicultural communities love it, tug of war. Obviously, see musical chairs for the ladies, junior athletics as well. So all this is coming up, and it will happen on the 15th of September at Salisbury West Sports Club, right? Before I get any further, big thanks to our brothers who's been supporting us, starting with New Beginning Disability Services and Assured Mortgages. They've been with us for many, many years. They helped with they helped us from day one when we started MCA over 4 years ago. They've always been us, right? They helping us, right? So big thanks to these boys, as well as obviously Sudisa, another baby. They've been helping us as well. And obviously other sponsors, Modbury Fruit Up, and Pamar Brothers. And in terms of catering, big thanks to our Jesse Bhai for actually he be supplying a food on the day, free of cost to everyone, right? And well as we're gonna stalls and things like that, set up by discount a lot from Tiller's Kitchen and Tiller's on the wheel. So and obviously now few other businesses got it as well, right? So big thanks to the boy, and also a big thanks to our media partners, starting with Rapta Radio. You know, I mean, you guys always been with us. Thank you for your help, and I can't thank you guys enough. You know, and obviously we got obviously Tribune Punjab and a what is a Pindu Punjabi, right? And obviously our digital partner is Boss Boys. You know, so big thanks to everyone, and especially all the sponsors who make everything happen. As I said, like Nepal Yasab, Kali Yasab, all the boys, they've been with us from day one, so a big thanks. And at the same time, guys, I request everyone to come to LA at Salisbury West Grounds on the 15th of September, enjoy a multicultural games, and I'm sure these boys want to cheer down. My name is Ricky Sandhu. I'm one of the organizers from MCA Sports Mela. ਅਤੇ ਅਸੀਂ ਸਾਰਿਆਂ ਨੂੰ ਬਹੁਤ ਖੁੱਲ੍ਹਾ ਸੱਦਾ ਦੇ ਰਹੇ ਹਾਂ, ਹੁਮ ਹੁਮ ਆ ਕੇ ਪਹੁੰਚੋ 15 ਸਤੰਬਰ ਨੂੰ, ਅਤੇ ਉਹਦੇ ਵਿੱਚ ਸੋਲਸਵਰੀ ਓਵਲ ਦੇ ਵਿੱਚ ਹੋ ਰਿਹਾ, ਅਤੇ ਉਹਦੇ ਵਿੱਚ ਵੋਲੀਬਾਲ, ਕ੍ਰਿਕਟ ਅਤੇ ਥਗ ਆਫ ਵਾਰ ਜੂਨੀਅਰ ਐਥਲੀਟ ਚੱਲ ਰਹੇ ਨੇ, ਅਤੇ ਅਸੀਂ ਸਾਰਿਆਂ ਨੂੰ ਬਹੁਤ ਬਹੁਤ ਜ਼ਿਆਦਾ ਹੁਮ ਹੁਮ ਆ ਕੇ ਪਹੁੰਚਣ ਦੀ ਬੇਨਤੀ ਕਰ ਰਹੇ ਹਾਂ। ਥੈਂਕ ਯੂ ਸੋ ਮੱਚ ਭਾਈ। ਮੇਰਾ ਨਾਮ ਸੁਰਜੀਤ ਪਰਮਾਰ, ਅਤੇ ਆਪਾਂ ਸਾਰੇ ਜਣੇ ਮਿਲ ਕੇ ਟੂਰਨਾਮੈਂਟ ਦਾ ਫਾਈਨਲ ਸਾਡਾ 15 ਸਤੰਬਰ ਨੂੰ ਆ। ਪਲੀਜ਼ ਮੇਰੇ ਸਾਰੇ ਭਰਾਵਾਂ ਨੂੰ ਬੇਨਤੀ ਆ ਕਿ ਪਲੀਜ਼ ਸਾਰੇ ਜਣੇ ਸਾਨੂੰ ਜੁਆਇਨ ਕਰੋ, ਵੱਧ ਤੋਂ ਵੱਧ ਆਓ ਵਿਦ ਫੈਮਿਲੀ ਨਾਲ। ਵਧੀਆ ਮੇਲਾ ਕਰਾ ਰਹੇ ਆਪਾਂ, ਫਾਈਨਲ ਕਰਾ ਰਹੇ ਹਾਂ ਟੂਰਨਾਮੈਂਟ ਦਾ, ਅਤੇ ਸਾਰੇ ਗੇਮ ਇਹਦੇ ਵਿੱਚ, ਕ੍ਰਿਕਟ ਦਾ ਫਾਈਨਲ ਆ, ਪਲੱਸ ਬੱਚਿਆਂ ਵਾਸਤੇ ਆ, ਪਲੱਸ ਆਪਣੇ ਲੇਡੀਜ਼ ਵਾਸਤੇ ਵੀ ਆ ਗੇਮ, ਅਤੇ ਪਲੀਜ਼ ਸਾਰੇ ਸਾਨੂੰ ਜੁਆਇਨ ਕਰੋ। ਹੈਲੋ ਐਵਰੀਵਨ, ਸਲਾਮ ਅਲੈਕੁਮ। ਇਹ ਹਮ ਲੋਕ ਕਰਾ ਰਹੇ ਹੈ MCA ਸਪੋਰਟਸ ਮੇਲਾ, ਜੋ ਐਡਲੇਡ ਕਾ ਸਭ ਸੇ ਬੜਾ ਮੇਲਾ ਹੈ, ਔਰ ਇਸ ਮੇਂ ਸਭ ਚੀਜ਼ਾਂ ਹੋ ਰਹੀ ਹੈ, ਔਰ ਗ੍ਰੈਂਡ ਫਾਈਨਲੇ ਹੈ ਜਿਸ ਮੇਂ ਪ੍ਰਾਈਜ਼ ਮਨੀ ਵੀ ਬਹੁਤ ਜ਼ਿਆਦਾ ਹੈ, ਔਰ ਐਡਲੇਡ ਕੀ ਸਭ ਸੇ ਬੈਸਟ ਟੀਮੇਂ ਖੇਲ ਰਹੀ ਹੈ। ਤੋ ਕਾਇੰਡਲੀ ਆਪ ਸਭ ਸੇ ਰਿਕੁਐਸਟ ਹੈ, ਆਏ ਔਰ ਹਮੇਂ ਸਪੋਰਟ ਕਰੇ। ਇਸ ਵੱਲੋਂ ਸਾਡੇ SBC ਦੀ ਟੀਮ ਅਤੇ SBC ਪਰਿਵਾਰ ਵੱਲੋਂ ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਖੇਡ ਮੇਲਾ ਜੋ ਕਿ ਕ੍ਰਿਕਟ ਦਾ, ਉਹਦਾ ਫਾਈਨਲ ਅਤੇ ਸਮਾਪਤੀ 15 ਤਰੀਕ ਨੂੰ ਸੇਲਸਬਰੀ ਬੈਸਟ ਦੇ ਗਰਾਊਂਡ ਦੇ ਵਿੱਚ ਹੋਣ ਜਾ ਰਹੀ ਹੈ, ਜਿਹਦੇ ਵਿੱਚ ਨਾਲ ਕੀ ਵਾਲੀਬਾਲ ਦੇ ਮੈਚ, ਸੀਪ ਦੇ ਮੁਕਾਬਲੇ, ਛੋਟੇ ਬੱਚਿਆਂ ਦੀ ਕਬੱਡੀ ਅਤੇ ਟਗ ਆਫ ਵਾਰ
ਵੀ ਕੀਤੀ ਜਾ ਰਹੀ ਹੈ ਅਤੇ ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਆਪਣੇ ਟਾਈਮ 'ਚੋਂ ਟਾਈਮ ਕੱਢ ਕੇ ਇੱਥੇ ਪਹੁੰਚਣ ਦੀ ਕਿਰਪਾਲਤਾ ਜ਼ਰੂਰ ਕਰੋ। ਅਤੇ ਜਿਹੜਾ ਮੇਲੇ ਦਾ ਨਾਂ ਹੈਗਾ MCA ਸਪੋਰਟਸ ਮੇਲਾ, ਅਤੇ ਜਿਵੇਂ ਹੈਪੀ ਨੇ ਕਿਹਾ ਹੀ ਆ ਵੀ ਜਿੰਨੇ ਵੀ SBS ਦੇ ਨਾਲ ਜੁੜੇ ਹੋਏ ਮੈਂਬਰ ਪਰਿਵਾਰ ਨੇ ਸਾਰੇ ਵੀ ਸਾਰੇ ਹੀ ਪਹੁੰਚੋ ਇੱਥੇ, ਉਹ ਮਾ ਕੇ ਆਪਾਂ ਇਸ ਮੇਲੇ 'ਤੇ ਇਕੱਠ ਵਧਾਈਏ, ਜੋ ਆਉਣ ਵਾਲੇ ਟਾਈਮ 'ਚ ਇਹਦੇ ਜ਼ਿਆਦਾ ਹੋਰ ਹੋਵੇ ਇਕੱਠ ਨਾ, ਵੀ ਆਪਾਂ ਵੱਧ ਤੋਂ ਵੱਧ ਆਪਣੇ ਬੱਚਿਆਂ ਨੂੰ ਜਾਂ ਫੈਮਲੀ ਨੂੰ ਇਹਦੇ ਨਾਲ ਜੋੜੀਏ। ਆਪ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜਿਵੇਂ ਕਿ ਹੈਪੀ ਭਾਈ ਨੇ, ਰੁਪਿੰਦਰ ਭਾਈ ਨੇ ਕਿਹਾ ਕਿ ਮਲਟੀਕਲਚਰਲ ਕ੍ਰਿਕਟ ਐਸੋਸੀਏਸ਼ਨ ਜਿਹੜੇ ਕਿ ਸਾਡੇ ਵੀਰ ਜਸ ਭਾਜੀ ਹੋਣੀ ਅਪਰਮ ਵੀਰਾਂ ਹੋਣੀ, ਅਤੇ ਇਹ ਹਰ ਸਾਲ ਜਿਹੜਾ ਸਾਡਾ MCA ਸਪੋਰਟਸ ਮੇਲਾ ਹੁੰਦਾ ਉਹਦਾ ਜਿਹੜਾ ਫਾਈਨਲ ਆ ਉਹ 15 ਸਤੰਬਰ 2024 ਨੂੰ ਹੋ ਰਿਹਾ, ਅਤੇ ਜਿਹਦੇ ਵਿੱਚ ਅਲੱਗ ਅਲੱਗ ਜਿਹੜੇ ਸਪੋਰਟਸ ਇਵੈਂਟ ਦੇ ਮੁਕਾਬਲੇ ਹੋਣੇ ਆ, ਅਤੇ ਸਾਡੇ SBS ਪਰਿਵਾਰ ਵੱਲੋਂ ਹੱਥ ਜੋੜ ਕੇ ਬੇਨਤੀ ਕੀਤੀ ਜਾਂਦੀ ਹੈ ਕਿ ਪਰਿਵਾਰ ਸਮੇਤ ਸਾਰੇ ਜਾਣੇ ਜਿਹੜਾ ਹੈਗਾ 15 ਸਤੰਬਰ 2024 ਨੂੰ ਇੱਥੇ ਜ਼ਰੂਰ ਪਹੁੰਚੋ ਸੋਲਸਬਰੀ ਦੀਆਂ ਕ੍ਰਿਕਟ ਗਰਾਊਂਡਸ ਦੇ ਵਿੱਚ, ਤਾਂ ਕਿ ਆਪਾਂ ਇਹ ਜਿਹੜਾ ਈਵੈਂਟ ਆ ਪਿਛਲੇ 2 ਜਾਂ 3 ਸਾਲ ਤੋਂ ਆਪਾਂ ਭਾਜੀ ਹੁਣੀ ਔਰਗਨਾਈਜ਼ ਕਰ ਰਹੇ ਹਾਂ, ਅਸੀਂ ਵੀ ਇਹਦਾ ਪਾਰਟ ਹਾਂ, ਠੀਕ ਆ, ਆਪਾਂ ਇਹਨੂੰ ਹੋਰ ਵੱਡਾ ਕਰ ਸਕੀਏ। ਧੰਨਵਾਦ ਜੀ, ਬਹੁਤ ਬਹੁਤ ਥੈਂਕ ਯੂ।